यीशु तेरी आराधना सारे बंधना नू तोड़ देंदी है। यीशु तेरी आराधना सारे बंधना नू तोड़ देंदी है। यीशु तेरी आराधना सारे बंधना नू तोड़ देंदी है। यीशु तेरी आराधना सारे बंधना नू तोड़ देंदी है। थैंक यू जीसस, धन्यवाद प्रभु जी आपका आज के दिन के लिए मेरे खुदा। जीना ओ दे नाल मरना मी ओ दे नाल, जीना ओ दे नाल मरना मी ओ दे नाल, जेड़े पासे वेखो बस ओ दा ही जलाले, जेड़े पासे वेखो बस ओ दा ही जलाले। यीशु तेरी आराधना, यीशु तेरी आराधना, यीशु तेरी आराधना, तुहे स्वर्गा दे खोल देंदी है। यीशु तेरी आराधना सारे बंधना नू तोड़ देंदी है। यीशु तेरी आराधना सारे बंधना नू तोड़ देंदी है। मंडी मगरूर जेड़े यीशु कोल आउणगे, ईमान दे नाल जेड़े मन नू टिकाउणगे, ईमान दे नाल जेड़े मन नू टिकाउणगे। ओ यीशु तेरी आराधना, यीशु तेरी आराधना, पानी समुंदरा दे चीर देंदी है। यीशु तेरी आराधना सारे बंधना नू तोड़ देंदी है। यीशु तेरी आराधना सारे बंधना नू तोड़ देंदी है। ओ सारे बंधना नू तोड़ देंदी है, ओ सारे बंधना नू तोड़ देंदी है। हे प्रभु यीशु, तेरा इस रोटी विच आना, तेरी हजूरी नू साढ़े ते जाहिर करदा है। तुसी क्या मैं युगां दे अंत तक तुहाड़े नाल हाँ, मैं तुहानू अनाथ नहीं छड़ांगा, मैं हमेशा तुहाड़े नाल रहांगा। प्रभु जी, रोटी तुहाड़ी हजूरी दी निशानी है। धन्यवाद यीशु, असी जानते कि तुसी इस रोटी विच हाजर। आमीन। प्रभु जी, असी तुहानू देख सकते, बेशक असी अपनी अखां नाल तुहानू नहीं देख सकते, पर साडे दिल दी अखां ये जानदियां हन कि तुसी इत्थे हाजर ते नाज़र हो। असी तुहाडा धन्नवाद ते तुहाडी वडियाई करदे, असी तुहाडी महिमा करदे, असी तुहाडी आराधना करदे। हे प्रभु, इस आराधना की कड़ी विच साढ़े नाल होवो, साढ़े ते अपनी दया वाली अखां नाल देखो, साढ़े ते तरस खाओ, सानू अपनी बरकत दे। प्रभु जी, सानू तुहाड़ी बरकत की लोड़ है। धन्यवाद। तुसी कहिंदे कि साड़ी धार्मिकता दूसरिआं नालों उच्ची ते ज़्यादा होनी चाहिए। आमीन। प्रभु जी, असी सचमुच अपने दिलों में कोशिश करते हैं, अपने मन नाल सोचते हाँ कि असी प्रभु के वचनों अपने जीवन में पूरा करिए।
पर फिर भी कई बार असी कामयाब नहीं होंगे, उस दिल असी माफी मांगते हैं। थोड़ी हजूरी महसूस करते हुए फजल मांगते हैं। थैंक यू जीसस कि सानू अपनी फजल नाल भरपूर करो ताकि सचमुच असी अपना जीवन एक चंगे मसीह की तरह गुजार सकी, सचमुच तेरे नाम वड्याई देंदे रहे। प्रभु जी अज की इस आराधना विच असी प्रार्थना करते हैं सारे बीमारां लई जो हॉस्पिटलां विच हैं, जो घरां विच हैं, जो परेशान हैं, जो दर्दां नाल पीड़ित हैं। प्रभु जी अज उन्हां बीमारां नूं चंगे जो भी लोग इस बंदगी नूं प्रार्थना भवन टीवी या यूट्यूब के द्वारा देखते हैं उन्हां सारे दे जीवन में प्रभु जी तंदुरुस्ती की लहर मिले, वो तुहाड़ी हजूरी नूं, तुहाड़ी शक्ति नूं, तुहाड़ी बरकत नूं अपनियां जिंदगियां विच महसूस करें। धन्यवाद। ते हुण साडे नाल साडी वडियाई साड़ी प्रशंसा इस जबूर द्वारा उसनु स्वीकार करो। प्रभु जी थोड़ा कलाम साड़ी बेहतरी तरक्की दे वास्ते होए। यस अज दे तुहाडे वचन दे नाल असी भरपूर हो जाइए। धन्यवाद देश। प्रभु जी एक कलाम बहुत फल लेके आए मेरे खुदा। धन्यवाद तुहाडे विच मेरे प्रभु जी अज दा कलाम होया है वो तुहाडी वल्लों है मेरे खुदा। असीं तुहाडा धन्नवाद करते हैं, तुहाडी आराधना करते हैं मेरे खुदा। मिठे तेरे नाम दिया गलां, मिठे तेरे नाम दिया गलां, मिठे तेरे नाम दिया गलां, मिठे तेरे नाम दिया। ओ यस लॉर्ड कलाम दिया गलां, ओ यीशु जान पा देंदिया तेरे कलाम दिया गलां, यीशु जान पा देंदिया। तेरे कलाम दिया गलां, यीशु जान पा देंदिया। तेरे कलाम दिया गलां, यीशु जान पा देंदिया। मिठे तेरे नाम दिया गलां, मिठे तेरे दिया गलां, मिठे तेरे नाम दिया गलां, मिठे तेरे नाम दिया गलां, मिठे तेरे नाम दिया गलां, यीशु जान पा देंदिया। एथे थोड़ी जिंदगी कुछ दिन आराम, एथे थोड़ी जिंदगी कुछ दिन आराम, रात बेचैनिया दिन बदनाम ने, रात बेचैनिया दिन बदनाम ने, सदा दे आराम
ਦੇ ਆਰਾਮ ਦੀਆਂ ਗੱਲਾਂ ਸਦਾ ਦੇ ਆਰਾਮ ਦੀਆਂ ਗੱਲਾਂ ਥੈਂਕ ਯੂ ਲਾਰਡ ਥੈਂਕ ਯੂ ਜੀਸਸ ਧੰਨਵਾਦ ਪ੍ਰਭੂ ਜੀ ਸਦਾ ਦੇ ਆਰਾਮ ਦੀਆਂ ਗੱਲਾਂ ਸਦਾ ਦੇ ਆਰਾਮ ਦੀਆਂ ਗੱਲਾਂ ਉਹ ਸੱਚੀ ਜਾਣ ਪਾ ਦੇ ਦੀਆਂ ਯਸੂ ਜਾਨ ਪਾ ਦਿੰਦੀਆਂ ਤੇਰੇ ਕਲਾਮ ਦੀਆਂ ਗੱਲਾਂ ਯਸੂ ਜਾਨ ਪਾ ਦਿੰਦੀਆਂ ਤੇਰੇ ਕਲਾਮ ਦੀਆਂ ਗੱਲਾਂ ਯਸੂ ਜਾਨ ਪਾ ਦਿੰਦੀਆਂ ਓ ਯਸੂ ਜਾਨ ਪਾ ਦਿੰਦੀਆਂ ਪ੍ਰਭ ਯਸੂ ਧੰਨਵਾਦ ਹੋਵੇ ਤੁਹਾਡਾ ਤੁਹਾਡੀ ਉਸਤਤ ਹੋਵੇ ਤੁਹਾਡੀ ਵਡਿਆਈ ਹੋਵੇ ਤੁਸੀਂ ਸਾਨੂੰ ਪਾਪੀਆਂ ਨੂੰ ਆਪਣੀ ਹਜ਼ੂਰੀ ਵਿੱਚ ਬੁਲਾਇਆ ਉਹ ਹੁਣ ਅਸੀਂ ਸਾਰੇ ਰਲ ਕੇ ਪ੍ਰਭੂ ਦੇ ਵਚਨ ਨੂੰ ਧਿਆਨ ਨਾਲ ਸੁਣਿਆ ਜੋ ਕਿ ਸੰਤ ਮਤੀ ਦੀ ਅੰਜੀਲ ਪੰਜ ਬਾਪ ਦੀ 20 ਐਤ ਤੋਂ 26 ਐਤ ਤੱਕ ਹੈ ਮੈਂ ਤੁਹਾਨੂੰ ਕਹਿੰਦਾ ਹਾਂ ਜਦ ਤੱਕ ਤੁਹਾਡੀ ਧਾਰਮਿਕਤਾ ਧਰਮ ਗ੍ਰੰਥੀਆਂ ਅਤੇ ਫਰੀਸੀਆਂ ਦੀ ਧਾਰਮਿਕਤਾ ਤੋਂ ਅੱਗੇ ਨਹੀਂ ਵੱਧਦੀ ਤਾਂ ਤੁਸੀਂ ਕਦੇ ਵੀ ਸਵਰਗ ਰਾਜ ਵਿੱਚ ਦਾਖਲ ਨਹੀਂ ਹੋਵੋਗੇ ਤੁਸੀਂ ਸੁਣਿਆ ਹੈ ਕਿ ਤੁਹਾਡੇ ਪੁਰਖਿਆਂ ਨੇ ਨੂੰ ਇਹ ਕਿਹਾ ਗਿਆ ਹੈ ਤੂੰ ਕਤਲ ਨਾ ਕਰਨਾ ਅਤੇ ਜੋ ਕੋਈ ਕਤਲ ਕਰਦਾ ਹੈ ਉਹ ਦੋਸ਼ੀ ਠਹਿਰਾਇਆ ਜਾਵੇਗਾ ਪਰ ਮੈਂ ਤੁਹਾਨੂੰ ਕਹਿੰਦਾ ਹਾਂ ਜੋ ਕੋਈ ਆਪਣੇ ਭਰਾ ਨਾਲ ਗੁੱਸਾ ਕਰਦਾ ਹੈ ਉਹ ਦੋਸ਼ੀ ਠਹਿਰਾਇਆ ਜਾਵੇਗਾ ਜੋ ਕੋਈ ਆਪਣੇ ਭਰਾ ਦੀ ਨਿੰਦਾ ਕਰਦਾ ਹੈ ਉਹ ਮਾਂ ਸਭਾ ਵਿੱਚ ਜ਼ਿੰਮੇਵਾਰ ਠਹਿਰਾਇਆ ਜਾਵੇਗਾ ਅਤੇ ਜੋ ਕੋਈ ਕਹਿੰਦਾ ਹੈ ਉਹ ਇਹ ਬੇਵਕੂਫ਼ ਉਹ ਨਰਕ ਦੀ ਅੱਗ ਵਿੱਚ ਦਾ ਦੋਸ਼ੀ ਠਹਿਰਾਇਆ ਜਾਵੇਗਾ ਇਸ ਲਈ ਜੇਕਰ ਤੂੰ ਵੇਦੀ 'ਤੇ ਆਪਣੀ ਭੇਂਟ ਚੜਾ ਰਿਹਾ ਹੈ ਤਾਂ ਤੈਨੂੰ ਉੱਥੇ ਚੇਤੇ ਆਵੇ ਕਿ ਤੇਰੇ ਭਰਾ ਨੂੰ ਤੇਰੇ ਨਾਲ ਕੋਈ ਗਿਲਾ ਹੈ ਤਾਂ ਆਪਣੀ ਭੇਂਟ ਉੱਥੇ ਹੀ ਵੇਦੀ ਅੱਗੇ ਛੱਡ ਦੇ ਅਤੇ ਪਹਿਲਾਂ ਜਾ ਕੇ ਆਪਣੇ ਭਰਾ ਨਾਲ ਸੁਲਾਹ ਕਰ ਅਤੇ ਫਿਰ ਆ ਕੇ ਆਪਣੀ ਭੇਂਟ ਚੜਾ ਆਪਣੇ ਮੁਦਈ ਨਾਲ ਅਦਾਲਤ ਨੂੰ ਜਾਂਦੇ ਸਮੇਂ ਹੀ ਛੇਤੀ ਨਾਲ ਸਮਝੌਤਾ ਕਰ ਲੈ ਨਹੀਂ ਤਾਂ ਉਹ ਤੈਨੂੰ ਨਿਆਂਕਾਰ ਦੇ ਹਵਾਲੇ ਕਰ ਦੇਵੇਗਾ ਅਤੇ ਨਿਆਂਕਾਰ ਤੈਨੂੰ ਦਰੋਗੇ ਦੇ ਹਵਾਲੇ ਕਰ ਦੇਵੇਗਾ ਅਤੇ ਤੂੰ ਕੈਦਖਾਨੇ ਵਿੱਚ ਸੁੱਟਿਆ ਜਾਵੇਂਗਾ ਮੈਂ ਤੈਨੂੰ ਸੱਚ ਕਹਿੰਦਾ ਹਾਂ ਜਦੋਂ ਤੱਕ ਤੂੰ ਕੌਡੀ ਕੌਡੀ ਚੁਕਾ ਨਹੀਂ ਦੇਵੇਂਗਾ ਤਾਂ ਤੂੰ ਉੱਥੋਂ ਨਿਕਲ ਨਹੀਂ ਪਾਵੇਂਗਾ ਇਹ ਪ੍ਰਭੂ ਦੀ ਪਵਿੱਤਰ ਅੰਜੀਲ ਹੈ ਤੇਰੀ ਮਹਿਮਾ ਹੋਵੇ ਐ ਮਸੀਹਾ ਪ੍ਰਭੂ ਯਿਸੂ ਮਸੀਹ ਵਿੱਚ ਪਿਆਰਿਓ ਪ੍ਰਭੂ ਯਿਸੂ ਮਸੀਹ ਅੱਜ ਸਾਡੇ ਕੋਲੋਂ ਦੂਸਰਿਆਂ ਤੋਂ ਜ਼ਿਆਦਾ ਧਾਰਮਿਕਤਾ ਦੀ ਮੰਗ ਕਰਦੇ ਹਨ ਇੱਥੋਂ ਤੱਕ ਕਿ ਧਰਮ ਗ੍ਰੰਥੀਆਂ ਅਤੇ ਫਰੀਸੀਆਂ ਤੋਂ ਵੀ ਜ਼ਿਆਦਾ ਅਸੀਂ ਜਾਣਦੇ ਕਿ ਫਰੀਸੀ ਅਤੇ ਧਰਮ ਗ੍ਰੰਥੀ ਕਾਨੂੰਨ ਦੀ ਪੂਰੇ ਦਿਲ ਨਾਲ ਪਾਲਣਾ ਕਰਦੇ ਸੀ ਅਤੇ ਕਾਨੂੰਨ ਨੂੰ ਕਿਸੇ ਵੀ ਤਰ੍ਹਾਂ ਤੋੜਨਾ ਨਹੀਂ ਚਾਹੁੰਦੇ ਸੀ ਪਰ ਕਈ ਵਾਰੀ ਉਹ ਕਾਨੂੰਨ ਦੀ ਖਾਤਰ ਕਾਨੂੰਨ ਦੇ ਮਕਸਦ ਨੂੰ ਹੀ ਭੁੱਲ ਜਾਂਦੇ ਸੀ ਅੱਜ ਪ੍ਰਭੂ ਯਿਸੂ ਮਸੀਹ ਸਾਡੇ ਕੋਲੋਂ ਇਹ ਮੰਗ ਕਰਦਾ ਹੈ ਕਿ ਅਸੀਂ ਇਹਨਾਂ ਲੋਕਾਂ ਨਾਲੋਂ ਉੱਤਮ ਬਣੀਏ ਸਿਰਫ ਕਾਨੂੰਨ ਦੀ ਪਾਲਣਾ ਹੀ ਨਹੀਂ ਸਗੋਂ ਦਿਲੋਂ ਵੀ ਅਸੀਂ ਆਪਣੇ ਰਵੱਈਏ ਨੂੰ ਸਹੀ ਤਰੀਕੇ ਨਾਲ ਚਲਾਈਏ ਸਿਰਫ ਬਾਹਰੀ ਕਾਨੂੰਨ ਹੀ ਨਹੀਂ ਸਗੋਂ ਦਿਲੀ ਰਵੱਈਏ ਨੂੰ ਵੀ ਬਦਲੀਏ ਪ੍ਰਭੂ ਯਿਸੂ ਮਸੀਹ ਸਾਨੂੰ ਕਹਿੰਦੇ ਤੂੰ ਕਤਲ ਨਾ ਕਰ ਜੋ ਕੋਈ ਕਤਲ ਕਰਦਾ ਹੈ ਉਹ ਦੋਸ਼ੀ ਠਹਿਰਾਇਆ ਜਾਵੇ ਕਤਲ ਇੱਕ ਬਹੁਤ ਵੱਡੀ ਗੱਲ ਹੈ ਕਿਉਂਕਿ ਕਿਸੇ ਦੀ ਜਾਨ ਲੈਣਾ ਬਹੁਤ ਨੁਕਸਾਨਦੇਹ ਹੁੰਦਾ ਕਤਲ ਨੂੰ ਛੱਡੋ ਕੋਈ ਯਿਸੂ ਮਸੀਹ ਕਹਿੰਦੇ ਕਿ ਤੁਸੀਂ ਕਿਸੇ ਦੀ ਨਿੰਦਾ ਵੀ ਨਹੀਂ ਕਰ ਸਕਦੇ ਤੁਸੀਂ ਦੂਸਰਿਆਂ ਨਾਲ ਗੁੱਸਾ ਨਹੀਂ ਕਰ ਸਕਦੇ ਇਹਨਾਂ ਸਾਰੀਆਂ ਗੱਲਾਂ ਦਾ ਸਾਨੂੰ ਫਲ ਮਿਲ ਸਕਦਾ ਹੈ ਜਾਂ ਸਾਡੇ ਨਾਲ ਵੀ ਉੱਦਾਂ ਹੋ ਸਕਦਾ
ਇਸ ਲਈ ਇੱਕ ਹੋਰ ਗੱਲ ਸੀ, ਯਿਸੂ ਮਸੀਹ ਕਹਿੰਦੇ ਸਮਝੌਤਾ ਕਰ ਲਓ। ਮਤਲਬ ਇਹ ਗੱਲਾਂ ਨੇ ਕੁਛ ਖਾਸ ਯਿਸੂ ਮਸੀਹ ਨੇ ਸਾਡੀ ਜ਼ਿੰਦਗੀ ਲਈ ਦੱਸੀਆਂ ਜੋ ਬਹੁਤ ਜ਼ਰੂਰੀ ਹਨ। ਸਮਝੌਤਾ ਕਰਨਾ ਬਹੁਤ ਜ਼ਰੂਰੀ ਹੈ ਕਿ ਕਈ ਵਾਰੀ ਅਸੀਂ ਆਪਣੀ ਜਿੱਦ ਵਿੱਚ ਹੀ ਬੈਠੇ ਬੈਠੇ ਜ਼ਿਆਦਾ ਨੁਕਸਾਨ ਕਰਵਾ ਲੈਂਦੇ। ਆਪਣੇ ਆਪ ਨੂੰ ਛੋਟਿਆਂ ਨਾ ਕਰਨਾ, ਆਕੜ ਵਿੱਚ ਰਹਿਣ ਨਾਲ ਕਈ ਵਾਰੀ ਅਸੀਂ ਨੁਕਸਾਨ ਕਰ ਲੈਂਦੇ। ਉੱਥੇ ਯਿਸੂ ਮਸੀਹ ਕਹਿੰਦੇ ਸਮਝੌਤਾ ਕਰ ਲਓ, ਤੁਹਾਡੇ ਲਈ ਬਿਹਤਰ ਹੋਵੇਗਾ। ਇਹ ਸਾਰੀਆਂ ਗੱਲਾਂ ਜੋ ਵੀ ਅੱਜ ਪ੍ਰਭੂ ਯਿਸੂ ਮਸੀਹ ਨੇ ਕਹੀਆਂ ਸਾਨੂੰ, ਇਹਨਾਂ ਸਾਰੀਆਂ ਗੱਲਾਂ ਦਾ ਇੱਕ ਨਿਚੋੜ ਹੈ ਹਲੀਮੀ। ਜੇ ਸਾਡੇ ਵਿੱਚ ਹਲੀਮੀ ਹੈ ਤਾਂ ਅਸੀਂ ਆਪਣੀ ਗਲਤੀ ਨੂੰ ਵੀ ਮੰਨ ਲਾਂਗੇ, ਦੂਸਰੇ ਦੀ ਗਲਤੀ ਨੂੰ ਵੀ ਭੁੱਲ ਲਾਂਗੇ, ਥੋੜ੍ਹੀ ਜਿਹੀ ਗੁੱਸੇ ਗਿਲੇ ਨੂੰ ਵੀ ਛੱਡ ਦਾਂਗੇ ਅਤੇ ਇੱਕ ਦੂਜੇ ਨਾਲ ਸਮਝੌਤਾ ਕਰ ਲਾਂਗੇ। ਜੇ ਸਾਡੇ ਵਿੱਚ ਹਲੀਮੀ ਹੈ ਤਾਂ ਅਸੀਂ ਕਿਸੇ ਨੂੰ ਬੁਰਾ ਭਲਾ ਨਹੀਂ ਕਹਾਂਗੇ, ਅਸੀਂ ਕਿਸੇ ਨੂੰ ਛੋਟਾ ਨਹੀਂ ਸਮਝਾਂਗੇ, ਅਸੀਂ ਕਿਸੇ ਨੂੰ ਨਿਕੰਮਾ ਵੀ ਨਹੀਂ ਸਮਝਾਂਗੇ। ਜੇਕਰ ਸਾਡੇ ਵਿੱਚ ਹਲੀਮੀ ਹੈ, ਅਸੀਂ ਬਿਨਾਂ ਵਜ੍ਹਾ ਕਿਸੇ ਨਾਲ ਗੁੱਸਾ ਨਹੀਂ ਕਰਾਂਗੇ, ਅਸੀਂ ਬਿਨਾਂ ਵਜ੍ਹਾ ਕਿਸੇ ਦੀ ਨਿੰਦਿਆ ਨਹੀਂ ਕਰਾਂਗੇ। ਅਤੇ ਇਸ ਲਈ ਇਹ ਸਾਰੀਆਂ ਗੱਲਾਂ ਦੇ ਵਿੱਚ ਇੱਕ ਹਲੀਮੀ ਦਾ ਗੁਣ ਹੋਣ ਦੀ ਲੋੜ ਹੈ। ਜੇ ਅਸੀਂ ਸੱਚਮੁੱਚ ਇਹਨਾਂ ਗੱਲਾਂ 'ਤੇ ਕਾਬੂ ਪਾਉਣਾ ਚਾਹੁੰਦੇ ਹਾਂ ਤਾਂ ਆਓ ਅਸੀਂ ਹਲੀਮੀ ਦਾ ਵਰਦਾਨ ਮੰਗੀਏ। ਹਲੀਮੀ ਦੇ ਵਿੱਚ ਹੀ ਧਾਰਮਿਕਤਾ ਹੈ, ਹਲੀਮੀ ਦੇ ਵਿੱਚ ਹੀ ਖੁਦਾ ਦਾ ਵਾਸ ਹੈ, ਹਲੀਮੀ ਦੇ ਵਿੱਚ ਹੀ ਅਸੀਂ ਆਪਣੇ ਆਪ ਨੂੰ ਖੁਦਾ ਉੱਤੇ ਸੰਪੂਰਨ ਤਨ ਵਿੱਚ ਨਿਰਭਰ ਸਮਝਦੇ ਹਾਂ। ਅਤੇ ਆਓ ਪ੍ਰਭੂ ਯਿਸੂ ਮਸੀਹ ਦੀ ਹੁਕਮਾਂ ਦੀ ਪਾਲਣਾ ਕਰਨ ਲਈ ਅਤੇ ਆਪਣੇ ਵਿੱਚ ਧਾਰਮਿਕਤਾ ਨੂੰ ਹੋਰ ਮਜ਼ਬੂਤ ਬਣਾਉਣ ਲਈ, ਉਸ ਨੂੰ ਸਹੀ ਤਰੀਕੇ ਨਾਲ ਵਧਾਉਣ ਦੇ ਲਈ ਮਿਹਨਤ ਕਰੀਏ। ਅਤੇ ਖਾਸ ਕਰਕੇ ਇਸ ਪ੍ਰਾਰਥਨਾ ਬੰਦਗੀ ਦੇ ਵੇਲੇ ਅਸੀਂ ਹਲੀਮੀ ਦੀ ਦਾਤ ਮੰਗੀ। ਹੇ ਪ੍ਰਭੂ ਯਿਸੂ, ਤੂੰ ਸਾਨੂੰ ਸਿਖਾਉਂਦਾ ਹੈ ਕਿ ਅਸੀਂ ਆਪਣੀ ਗੁਆਂਢੀ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਦੇਈਏ, ਕਿਸੇ ਦੀ ਨਿੰਦਿਆ ਨਾ ਕਰੀਏ, ਕਿਸੇ ਨਾਲ ਗੁੱਸਾ ਨਾ ਕਰੀਏ, ਕਿਸੇ ਦੀ ਬੁਰਾਈ ਨਾ ਕਰੀਏ। ਧੰਨਵਾਦ। ਸਗੋਂ ਲੜਾਈ ਝਗੜਿਆਂ ਵਿੱਚ ਵੀ ਅਸੀਂ ਇੱਕ ਦੂਜੇ ਨਾਲ ਸਮਝੌਤਾ ਕਰਦੇ ਹੋਏ ਆਮੇਨ ਭਾਈਚਾਰੇ ਨੂੰ ਬਹਾਲ ਬਣਾਉਣ ਦੀ ਕੋਸ਼ਿਸ਼ ਕਰੀਏ। ਪ੍ਰਭੂ ਜੀ, ਅਸੀਂ ਸਾਰੇ ਹੀ ਆਪਸ ਵਿੱਚ ਭੈਣ ਭਰਾ ਹਾਂ, ਇਸ ਲਈ ਸਾਨੂੰ ਵਰਦਾਨ ਦੇ ਉਸ ਨਿਮਰਤਾ ਦਾ, ਉਸ ਹਲੀਮੀ ਦਾ, ਜੋ ਸਾਨੂੰ ਇੱਕ ਦੂਜੇ ਤੋਂ ਵੱਖਰਾ ਨਹੀਂ ਸਗੋਂ ਇੱਕ ਦੂਜੇ ਨਾਲ ਜੋੜੀ ਰੱਖੇ, ਛੋਟੀਆਂ ਮੋਟੀਆਂ ਗੱਲਾਂ ਦੇ ਵਿੱਚ ਇੱਕ ਦੂਜੇ ਨੂੰ ਮਾਫ਼ੀ ਦੇਣਾ, ਮਾਫ਼ੀ ਮੰਗਣਾ, ਇੱਕ ਦੂਜੇ ਦੀ ਸਹਾਇਤਾ ਕਰਨਾ, ਸਹਾਇਤਾ ਮੰਗਣਾ, ਤੇਰੇ ਨਾਮ ਵਿੱਚ ਇੱਕ ਦੂਜੇ ਨਾਲ ਜੁੜੇ ਰਹਿਣਾ, ਇਹਨਾਂ ਗੱਲਾਂ ਦਾ ਵਰਦਾਨ ਦੇ ਪ੍ਰਭੂ। ਥੈਂਕ ਯੂ ਜੀਸਸ। ਅਸੀਂ ਆਪਣੀ ਕਮਜ਼ੋਰੀਆਂ ਵਿੱਚ ਕਈ ਵਾਰੀ ਅਸੀਂ ਆਪਣੀ ਜਿੱਦ ਨੂੰ, ਆਪਣੇ ਕਮੰਡ ਨੂੰ, ਆਪਣੀ ਆਕੜ ਨੂੰ ਸਾਹਮਣੇ ਰੱਖਦੇ ਹਾਂ ਅਤੇ ਬਹੁਤ ਸਾਰਾ ਨੁਕਸਾਨ ਵੀ ਕਰ ਬੈਠਦੇ। ਅੱਜ ਤੂੰ ਸਮਝੌਤਾ ਕਰਨ ਲਈ ਸਾਨੂੰ ਸਿੱਖਿਆ ਦਿੰਦਾ ਹੈ, ਅੱਜ ਤੂੰ ਦੂਸਰਿਆਂ ਦਾ ਸਤਿਕਾਰ ਕਰਨ ਲਈ ਸਾਨੂੰ ਸਿਖਾਉਂਦਾ ਹੈ। ਧੰਨਵਾਦ। ਸਾਨੂੰ ਫਜ਼ਲ ਦੇ, ਸੱਚਮੁੱਚ ਅਸੀਂ ਤੇਰੇ ਹੁਕਮਾਂ ਦੀ ਪਾਲਣਾ ਕਰ ਸਕੀਏ, ਆਪਣੇ ਭੈਣ ਭਰਾਵਾਂ ਦਾ ਸਤਿਕਾਰ ਕਰ ਸਕੀਏ, ਔਖੀ ਸੌਖੀ ਵੇਲੇ ਇੱਕ ਦੂਜੇ ਦੇ ਨਾਲ ਖੜ੍ਹੇ ਹੋ ਸਕੀਏ, ਮਾਫ਼ ਕਰ ਸਕੀਏ, ਮਾਫ਼ੀ ਮੰਗ ਸਕੀਏ, ਸਮਝੌਤਾ ਕਰ ਸਕੀਏ। ਹੈ ਪ੍ਰਭੂ ਦਇਆ ਕਰ, ਹੈ ਪ੍ਰਭੂ ਰਹਿਮ ਕਰ, ਹੈ ਪ੍ਰਭੂ ਸਾਡੇ ਵਿੱਚ ਹਲੀਮੀ ਭਰ ਦੇ। ਆਮੀਨ। ਇਸ ਇਲਾਹੀ ਪੇਦ ਨੂੰ ਸਿੱਜਦਾ ਕਰੀਏ ਵਾਰੰਵਾਰ,
ਵਧਦਾ ਜਾਵੇ ਅਹਿਦ ਪੁਰਾਣਾ ਮਾਤ ਹੋਵੇ ਨਾਵਾਂ ਅਹਿਦ ਵਧਦਾ ਜਾਵੇ ਵੇਖ ਨਾ ਸਕਦੀ ਅੱਖ ਜਿਸ ਨੂੰ ਵੇਖ ਨਾ ਸਕਦੀ ਅੱਖ ਜਿਸ ਨੂੰ ਸਿਰ ਹੀ ਦੱਸਦਾ ਈਮਾਨ ਉਸ ਨੂੰ ਸਿਰ ਹੀ ਦੱਸਦਾ ਈਮਾਨ ਉਸ ਨੂੰ ਇਸ ਇਲਾਹੀ ਭੇਦ ਨੂੰ ਪਾਪ ਖੁਦਾ ਦੇ ਬੇਟੇ ਦੇ ਸਦਾ ਗਾਏ ਮਹਿਮਾ ਕੀ ਪਾਪ ਖੁਦਾ ਦੇ ਬੇਟੇ ਦੇ ਸਦਾ ਗਾਏ ਮਹਿਮਾ ਕੀ ਉਹ ਨਾ ਚੋ ਨਿਕਲੇ ਪਾਕ ਰੂਹ ਦੀ ਉਹ ਨਾ ਚੋ ਨਿਕਲੇ ਪਾਕ ਰੂਹ ਦੀ ਇੱਜ਼ਤ ਉਹ ਸਤ ਪੂਰੀ ਹੋਵੇ ਇੱਜ਼ਤ ਉਹ ਸਤ ਪੂਰੀ ਹੋਵੇ ਇਸ ਇਲਾਹੀ ਭੇਦ ਨੂੰ ਤੂੰ ਉਹਨਾਂ ਨੂੰ ਅਸਮਾਨੀ ਰੋਟੀ ਦਿੱਤੀ ਜਿਸ ਵਿੱਚ ਹਰ ਤਰ੍ਹਾਂ ਦਾ ਅਨੰਦ ਰਸ ਮਿਲਦਾ ਹੈ ਅਸੀਂ ਪ੍ਰਾਰਥਨਾ ਕਰੀ ਹੈ ਖੁਦਾ ਤੂੰ ਇਸ ਉੱਤਮ ਸੈਕਰਾਮੈਂਟ ਦੇ ਰਾਹੀਂ ਆਪਣੇ ਦੁੱਖ ਭੋਗ ਦੀ ਇੱਕ ਯਾਦਗਾਰ ਦਿੱਤੀ ਹੈ ਸਾਨੂੰ ਆਪਣੇ ਸਰੀਰ ਅਤੇ ਲਹੂ ਦੇ ਪਵਿੱਤਰ ਭੇਦ ਦਾ ਇਸ ਪ੍ਰਕਾਰ ਆਦਰ ਕਰਨ ਦਾ ਫਜ਼ਲ ਬਖਸ਼ ਕਿ ਅਸੀਂ ਸਦਾ ਮੁਖ ਦੇ ਫਲ ਨੂੰ ਅਨੁਭਵ ਕਰੀਏ ਤੂੰ ਜੋ ਜਿਉਂਦਾ ਤੇ ਰਾਜ ਕਰਦਾ ਹੈ ਸਦਾ ਤੋਂ ਸਦਾ ਤੀਕ ਆਮੀਨ